ਹਾਂ ਜੀ, ਆਹ ਵੇਖੋ ਫੈਸਿਲਿਟੀ ਵੀ ਸਾਰੀ ਹੈਗੀ ਹੈ, ਏ ਟੂ ਜੈਡ ਫੈਸਿਲਿਟੀ ਰੱਖੀ ਹੈ ਵੀ ਜੇ ਕਿਤੇ ਵੀ ਕੋਈ ਹਵੀ ਨਵੀਂ ਹੁੰਦੀ, ਕੋਈ ਡਿੱਗਦਾ ਆ, ਚਾਹੇ ਕੋਈ ਵੱਡਾ ਚਾਹੇ ਇੱਦਾਂ, ਸਾਰੇ ਦੌੜਦੇ ਆ, ਹੌਲੀ ਹੌਲੀ ਦੌੜਦੇ ਆ। ਜਦੋਂ ਪਹਿਲੀ ਵਾਰ ਦੌੜੋ ਸੀ 70,000 ਬੰਦਾ ਦੌੜਿਆ ਸੀਗਾ। ਆਹ ਵੇਖੋ ਗੋਪੀ ਭਾਅ ਜੀ ਅਤੇ ਮਨਦੀਪ ਸਿੰਘ ਦੇ ਨਾਲ ਉਹਨਾਂ ਦੇ। ਇਹ ਜਿਹੜੀ ਦੌੜ ਹੈ, ਇਹ ਦੌੜ 4 ਤੋਂ 7 ਕਿਲੋਮੀਟਰ ਹੁੰਦੀ ਹੈ ਪੂਰੀ ਕੰਪਲੀਟ। ਸਾਰਿਆਂ ਨੇ ਆਪਣੀ ਆਪਣੀ ਫਰਮਾਂ ਦੀਆਂ ਟੀ ਸ਼ਰਟਾਂ ਪਾਈਆਂ ਹੋਈਆਂ, ਫਰਮਾਂ ਮਤਲਬ ਕੰਪਨੀ ਦੀਆਂ ਟੀ ਸ਼ਰਟ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਇੱਥੇ ਨਵਾਂ ਵਲੋਗ ਲੈ ਕੇ। ਅੱਜ ਮੇਰਾ ਬ੍ਰਦਰ ਮਨਦੀਪ ਸਿੰਘ ਨੇ ਅਸੀਂ ਦੌੜ ਰਹੇ ਅੱਜ, ਅਤੇ ਅਸੀਂ ਸਾਰੇ ਇੱਥੇ ਨਾਲ ਉਹਦੇ ਕੋਚ ਬਣ ਕੇ ਅਤੇ ਆਏ ਹਾਂ। ਅਤੇ ਇੱਥੇ ਅੱਜ ਬਿਜ਼ਨਸ ਰਨ ਜਿਹੜੀ ਦੌੜ ਹੁੰਦੀ ਹੈ ਨਾ ਸਾਰੇ ਯੂਰਪ ਦੇ ਵਿੱਚ ਜਿੱਦਾਂ, ਅਤੇ ਉਹ ਹੈ ਅੱਜ ਇੱਥੇ। ਅਤੇ ਆ ਜਾਓ, ਹੁਣ ਤੁਹਾਨੂੰ ਨਾਲੋਂ ਨਾਲ ਵਿਖਾਉਂਦੇ ਹਾਂ ਬੰਦੇ ਜਿਹੜੇ ਦੌੜਦੇ ਇੱਥੇ। ਹਾਂਜੀ ਜੀ, ਆਹ ਜਿਹੜੀ ਬਿਜ਼ਨਸ ਰਨ ਜਿਹੜੀ ਦੌੜ ਹੈ, ਇਹ ਜਿਹੜੀ ਦੌੜ ਦਾ ਮਤਲਬ ਹੈ ਵੀ ਇਹ ਜਿਹੜੀ ਕੰਪਨੀਆਂ ਵੱਲੋਂ, ਫਰਮਾਂ ਵੱਲੋਂ, ਜਾਂ ਲਾ ਲਓ ਜਿਹੜੇ ਇੱਥੇ ਜਿਹੜੇ ਸਟੋਰ ਨੇ ਹੈ ਨਾ ਵੱਡੇ ਵੱਡੇ ਮੌਲ, ਉਹਨਾਂ ਦੇ ਵਿੱਚੋਂ ਇੱਕ ਜਿੱਦਾਂ ਜਾਂਦੇ ਆ ਇੰਪਲੋਈ ਜਿਹੜੇ ਕੰਮ ਕਰਦੇ ਆ ਉੱਥੇ, ਵਰਕਰ ਜਾਂਦੇ ਆ ਜਿਹੜੇ ਕੰਮ ਕਰਦੇ ਆ, ਅਤੇ ਉਹਨਾਂ ਵੱਲੋਂ ਕਰਵਾਈ ਜਾਂਦੀ ਵੀ ਆਪਸ 'ਚ ਤਾਲਮੇਲ ਵਧੀਆ ਬਣਿਆ ਰਹੇ। ਅਤੇ ਆਹ ਵੇਖੋ, ਆਹ ਪਿੱਛੇ ਇੱਧਰ ਦੌੜਦੇ ਆ ਸਾਰੇ। ਆਹ ਜਿਹੜੀ ਇਹ ਜਿਹੜੀ ਦੌੜ ਹੈ, ਇਹ ਦੌੜ 4 ਤੋਂ 7 ਕਿਲੋਮੀਟਰ ਹੁੰਦੀ ਹੈ ਪੂਰੀ ਕੰਪਲੀਟ। ਆਹ ਵੇਖੋ ਪਿੱਛੇ ਲੋਕ ਸਾਰੇ ਦੌੜ ਰਹੇ ਆ, ਇਹ 4 ਤੋਂ 7 ਕਿਲੋਮੀਟਰ ਦੌੜ ਹੁੰਦੀ ਹੈ। ਇਹ ਇਕੱਲੀ ਮੈਨੂੰ ਲੱਗਦਾ ਆਸਟਰੀਆ 'ਚ ਸਾਡੀ ਫਰਮ ਰੇਵੇ ਗਰੁੱਪ ਛੱਡ ਕੇ, ਅਤੇ ਬਾਕੀ ਸਾਰਾ ਆਸਟਰੀਆ ਦੌੜਦਾ ਆ, ਸਾਡੀ ਫਰਮ ਨਹੀਂ ਦੌੜਦੀ ਹੈਗੀ। ਆਹ ਵੇਖੋ, ਇਹ ਸਾਰੇ ਇੱਥੇ ਅੱਜ ਮਨਦੀਪ ਸਿੰਘ ਜੀ ਦੌੜਨਗੇ, ਅਤੇ ਕੋਸ਼ਿਸ਼ ਕਰਾਂਗਾ ਮੈਂ ਜਿੰਨੀ ਕੁ ਇਹਨਾਂ ਦੀ ਵੀਡੀਓ ਬਣ ਸਕੀ ਅਤੇ ਬਣਾਵਾਂਗੇ। ਆਹ ਵੇਖੋ, ਇੱਦਾਂ ਸਾਰੇ ਦੌੜਦੇ ਆ, ਹੌਲੀ ਹੌਲੀ ਦੌੜਦੇ ਆ, ਹੌਲੀ ਹੌਲੀ ਦੌੜਦੇ ਆ ਸਾਰੇ ਹੀ ਨਾ। ਇੱਥੇ ਜਦੋਂ ਪਹਿਲੀ ਵਾਰੀ ਇਹ ਦੌੜ ਹੋਈ ਸੀ ਨਾ, ਇਹ ਦੌੜ ਹੋਈ ਸੀ ਯੂਨਾਈਟਿਡ ਸਟੇਟ ਦੇ ਵਿੱਚ ਹੈ ਨਾ, ਅਤੇ ਇੱਥੇ ਸੋਰੀ ਯੂਨਾਈਟਿਡ ਕਿੰਗਡਮ, ਅਤੇ ਉੱਥੇ ਜਦੋਂ ਪਹਿਲੀ ਵਾਰ ਦੌੜ ਹੋਈ 70,000 ਬੰਦਾ ਦੌੜਿਆ ਸੀਗਾ, 70,000 ਬੰਦਾ। ਅਤੇ ਯੂਰਪ ਦੇ ਵਿੱਚ ਸਭ ਤੋਂ ਪਹਿਲੀ ਵਾਰੀ ਜਦੋਂ ਦੌੜ ਹੋਈ ਸੀ ਉਦੋਂ ਜਰਮਨੀ ਫਰੈਂਕਫੋਰਟ ਦੇ ਵਿੱਚ ਹੋਈ ਸੀ, ਉਦੋਂ ਵੀ 50,000 ਤੋਂ ਉੱਤੇ ਬੰਦਾ ਦੌੜਿਆ ਸੀ ਇੱਕ ਦਿਨ ਦੇ ਵਿੱਚ। ਹਾਂਜੀ, ਅਸੀਂ ਉੱਥੇ ਆ ਚੁੱਕੇ ਹਾਂ, ਹੁਣ ਮਨਦੀਪ ਆਪਣੀ ਫਰਮ ਲੱਭ ਰਿਹਾ, ਕਿਉਂਕਿ ਇੱਥੇ ਫਰਮਾਂ ਨਹੀਂ ਲੱਭ ਰਹੀਆਂ, ਸਾਰੇ ਮਤਲਬ ਇੰਨੀ ਜ਼ਿਆਦਾ ਲੋਕ ਦੌੜ ਰਹੇ ਆ, ਸਾਰਾ ਆਸਟਰੀਆ ਦੌੜ ਰਿਹਾ ਹੈ ਨਾ। ਅਤੇ ਉਹ ਉਹਨਾਂ ਦੀ ਫਰਮ ਲੱਭ ਗਈ ਵੋਨਰ, ਠੀਕ ਹੈ ਜੀ। ਜਿਹੜੀ ਇਹਨੇ ਟੀ ਸ਼ਰਟ ਪਾਈ ਹੋਈ ਹੈ, ਇਹੋ ਹੀ ਫਰਮ ਦਾ ਨਾਂ ਆ। ਅਤੇ ਇਹ ਜਿਹੜੀ ਨਾ, ਇਹ ਜਿਹੜੀ JP ਮੋਰਗਨ ਕੰਪਨੀ ਸੀ ਕੋਈ, ਇਹ ਜਦੋਂ JP ਮੋਰਗਨ ਕੰਪਨੀ ਜਦੋਂ ਯੂਨਾਈਟਿਡ ਸਟੇਟ ਵਿੱਚ ਸ਼ਾਮਿਲ ਹੋਈ ਸੀ ਨਾ, ਫਿਰ ਉਸ ਹਿਸਾਬ ਨਾਲ ਫਿਰ ਉੱਥੇ ਦੀਆਂ ਆਉਣ ਲੱਗ ਪਈਆਂ ਸੀ, ਯੂਰਪ ਵਾਲੀਆਂ ਵੀ ਇੰਟਰੀ ਹੋਣ ਲੱਗ ਪਈ। ਅਤੇ ਆਹ ਆ ਮਨਦੀਪ ਹੋਣਾਂ ਦੀ ਫਰਮ, ਜਿੰਨਾ ਜੇ ਦੌੜਨਾ ਆ। ਅਤੇ ਆਹ ਵੇਖੋ, ਸਾਰਿਆਂ ਨੇ ਆਪਣੀ ਆਪਣੀ ਫਰਮਾਂ ਦੀਆਂ ਟੀ ਸ਼ਰਟਾਂ ਪਾਈਆਂ ਹੋਈਆਂ, ਫਰਮਾਂ ਮਤਲਬ ਕੰਪਨੀ ਦੀਆਂ ਟੀ ਸ਼ਰਟਾਂ ਪਾਈਆਂ ਹੋਈਆਂ ਜਿਹੜੇ ਦੌੜਦੇ ਆ ਇੱਥੇ ਆਣ ਕੇ ਨਾ। ਹਰ ਇੱਕ ਨੇ ਆਪਣਾ ਆਪਣਾ ਸਟਾਲ ਲੱਗਾ ਹੋਇਆ, ਜਿੱਦਾਂ ਕਹਿ ਲਓ ਵੀ ਆਹ ਵੇਖੋ ਉੱਪਰ ਹਰ ਇੱਕ ਕੰਪਨੀ ਦਾ ਨਾਂ ਲਿਖਿਆ ਹੋਇਆ ਆ, ਕਿੱਦਾਂ ਕਿੱਦਾਂ ਆ, A to Z ਸਾਰੇ ਆਪਣੀ ਆਪਣੀ ਟੀ ਸ਼ਰਟਾਂ ਪਾ ਕੇ ਦੌੜ ਰਹੇ ਆ। ਆਹ ਵੇਖੋ,
ਅੱਜ ਇੱਥੇ ਘੱਟੋ ਘੱਟ 70,000 ਦੇ ਕਰੀਬ ਬੰਦਾ ਦੌੜ ਰਿਹਾ ਆ। ਆਹ ਵੇਖੋ ਕਿੰਨਾ ਤਗੜਾ ਪ੍ਰੋਜੈਕਟ ਲੱਗਾ ਹੋਇਆ, ਕੈਮਰੇ ਯੇ ਵੋ ਮਾਈਕ। ਇੱਥੇ ਅੱਜ ਕੋਈ ਵੀ ਬੰਦੇ ਨੂੰ ਬੰਦਾ ਨਹੀਂ ਲੱਭਣ ਡਿਆ। ਉਹ ਵੇਖੋ ਰੈਫੀਸਨ ਬੈਂਕ ਵਾਲੇ ਤਕਰੀਬਨ ਆਖਾ ਜਿੰਨੇ ਵੀ ਫਰਮਾਂ ਆ ਆਸਟ੍ਰੇਲੀਆ ਦੇ ਵਿੱਚ, ਹਾਰਤ ਲਾਹੌਰ, ਹੈ ਨਾ, ਜਿੰਨੇ ਜਿੰਨੇ ਮੇਰੇ ਸਾਹਮਣੇ ਨਾਂ ਆਈ ਜਾਣ ਡੇ ਮੈਂ ਪੜ੍ਹੀ ਜਾ ਰਿਹਾ ਨਾ, ਵੇਖੋ ਕਿੰਨੇ ਲੋਕ ਆ ਦੁਨੀ ਦੁਨੀਆਂ ਅੱਜ। ਓਕੇ ਹਾਂਜੀ, ਤੁਸੀਂ ਆ ਇੱਥੇ ਇਮੈਜਿਨ ਕਰ ਸਕਦੇ ਹੋ ਵੀ ਕਿੰਨੇ ਕੁ ਬੰਦਾ ਹੋਊਗਾ ਨਾ। 70,000 ਬੰਦਾ ਇਹਨਾਂ ਨੇ ਕਿਹਾ ਆ ਵੀ 70,000 ਦੇ ਕਰੀਬ ਬੰਦਾ ਦੌੜਦਾ। ਜਦੋਂ ਪਹਿਲੀ ਵਾਰੀ ਫਰੈਂਕਫਰਟ ਦੇ ਵਿੱਚ ਜਰਮਨੀ ਦੇ ਵਿੱਚ ਪਹਿਲੀ ਵਾਰੀ ਦੌੜ ਹੋਈ ਸੀ, ਠੀਕ ਹੈ ਜੀ, ਅਤੇ ਉਦੋਂ ਵੀ 70,000 ਬੰਦਾ ਹੀ ਦੌੜਿਆ, ਅਤੇ ਹੁਣ ਵੀ ਤਕਰੀਬਨ ਇੰਨੇ ਹੀ ਬੰਦੇ ਆ। ਅਤੇ ਹੁਣ ਇਸ ਟਾਈਮ ਆਪਣੇ ਬੰਦੇ ਕਿੱਧਰ ਗਏ ਆ? ਹਾਂਜੀ, ਇੱਥੋਂ ਦੌੜ ਸ਼ੁਰੂ ਹੁੰਦੀ ਹੈ, ਆਹ ਇੱਥੋਂ ਹੁਣ ਦੌੜਨ ਲੱਗੇ ਆਪਣੇ ਬੰਦੇ। ਆਹ ਵੇਖੋ ਗੋਪੀ ਭਾਅ ਜੀ ਅਤੇ ਮਨਦੀਪ ਸਿੰਘ ਦੇ ਨਾਲ ਉਹਨਾਂ ਦੇ ਫਰਮ ਦਾ ਹੀ ਬੰਦਾ ਆ ਕੋਈ, ਅਤੇ ਉਹ ਸਾਰੇ ਇਹ 5 ਵਜੇ ਇਹਨਾਂ ਦੀ ਦੌੜ ਸ਼ੁਰੂ ਹੋਣੀ ਸੀਗੀ, ਅਤੇ ਇਹ ਸਾਰੇ ਦੌੜ ਰਹੇ ਆ, ਅਤੇ ਜਿੱਥੇ ਐਂਡ ਹੋਣਾ ਫਿਰ ਆਪਾਂ ਤੁਹਾਨੂੰ ਉੱਥੇ ਵਿਖਾਵਾਂਗੇ ਜਿੱਥੇ ਇਹਨਾਂ ਨੂੰ ਮੈਡਲ ਵੀ ਮਿਲਣੇ ਆ। ਇੱਥੇ ਮੈਡਲ ਵੀ ਦਿੱਤੇ ਜਾਂਦੇ ਆ ਜਦੋਂ ਜਿਹੜੇ ਜਿੱਤਦਾ ਹੈ ਨਾ, ਉਹਨਾਂ ਨੂੰ ਮੈਡਲ ਵੀ ਦਿੱਤੇ ਜਾਂਦੇ ਆ। ਉਹ ਦੌੜ ਪਏ ਆ, ਹੁਣ ਅੱਗੇ ਆਪਾਂ ਵੀਡੀਓ 'ਚ ਦੇਖਦੇ ਹਾਂ। ਨਹੀਂ ਅਜੇ ਨਹੀਂ ਦੌੜੇ, ਅਜੇ ਉਹਨਾਂ ਮਤਲਬ ਉਹ 'ਚੋਂ ਨਿਗਾਣ ਡੇ ਆ ਜਿੰਨੇ ਜਿੰਨੇ ਬੰਦੇ ਦੌੜਨੇ ਆ ਨਾ। ਕਰ ਲੱਗੇ ਸ਼ੁਰੂ, ਦੌੜਨ ਲੱਗੇ ਆ। ਹਾਂਜੀ, ਉਹ ਦੌੜ ਪਏ ਆ, ਸ਼ੁਰੂ ਕਰਤੀ ਉਹਨਾਂ ਨੇ ਦੌੜ। ਹੁਣ ਆਪਾਂ ਚੱਲਦੇ ਹਾਂ ਉੱਥੇ ਜਿੱਥੇ ਇਹਨਾਂ ਨੇ ਵਾਪਸੀ ਕਰਨੀ ਆਉਣਾ ਆ, ਉੱਥੇ ਚੱਲਦੇ ਹਾਂ। ਹਾਂਜੀ, ਆਹ ਆ ਉਹ ਲਾਸਟ ਜਗ੍ਹਾ ਜਿੱਥੇ ਉਹਨਾਂ ਨੇ ਸਾਰਿਆਂ ਨੇ ਆਉਣਾ ਆ। ਉਹ ਸਕਰੀਨ ਚੱਲ ਰਹੀ ਉੱਪਰ, ਸ਼ਾਇਦ ਤੁਹਾਨੂੰ ਦੌੜਦੇ ਦੇਖਦੇ ਹੋਣ। ਆਹ ਵੇਖੋ ਇੱਥੇ ਉਹਨਾਂ ਦੀ ਸਕਰੀਨ 'ਤੇ ਆ ਜਾਣਾ ਆ ਵੀ ਉਹ ਕਿੱਥੇ ਆ ਰਹੇ ਆ, ਕਦੋਂ ਆ ਰਹੇ ਆ, ਹੈ ਨਾ। ਪਰ ਸਾਨੂੰ ਲੱਭਣ ਨਾ ਲੱਭਣ ਇਹ ਨਹੀਂ ਪਤਾ, ਪਰ ਆਪਾਂ ਫਿਰ ਵੀ ਕੋਸ਼ਿਸ਼ ਕਰਦੇ ਹਾਂ ਉੱਥੇ ਜਾਣ ਦੀ। ਹਾਂ ਜੀ, ਆਹ ਵੇਖੋ ਫੈਸਿਲਿਟੀ ਵੀ ਸਾਰੀ ਹੈਗੀ ਹੈ, A to Z ਫੈਸਿਲਿਟੀ ਰੱਖੀ ਹੈ ਵੀ ਜੇ ਕਿਤੇ ਵੀ ਕੋਈ ਹਵੀ ਨਵੀ ਹੁੰਦੀ, ਕੋਈ ਡਿੱਗਦਾ ਆ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ ਜਿੱਦਾਂ ਵੀ ਹੋਵੇ, ਹੈ ਨਾ, ਅਤੇ ਉਹਦੇ ਲਈ ਫੈਸਿਲਿਟੀ ਵੀ ਰੱਖੀ ਹੋਈ ਇਹਨਾਂ ਨੇ। ਇੱਥੇ ਮਿਊਜ਼ਿਕ ਜ਼ਿਆਦਾ ਹੋਣ ਦੇ ਕਾਰਨ
ਬਹੁਤ ਹੀ ਜ਼ਿਆਦਾ ਰੌਲਾ ਆ, ਠੀਕ ਹੈ ਜੀ, ਅਤੇ ਆਵਾਜ਼ ਘੱਟ ਆ ਰਹੀ ਹੈ, ਅਤੇ ਕਿਉਂਕਿ ਹਰ ਇੱਕ ਨੇ ਆਪਣਾ ਆਪਣਾ ਮਿਊਜ਼ਿਕ ਲਾਇਆ ਹੋਇਆ, ਜਿਹੜਾ ਵੀ ਜਿਹੜੀ ਵੀ ਫਰਮ ਹੈ ਹੈ ਨਾ, ਜਿਹੜੀ ਵੀ ਕੰਪਨੀ ਮਤਲਬ ਇੱਥੇ ਕਰ ਰਹੀ ਹੈ ਹੈ ਨਾ, ਅਤੇ ਪਾਰਟ ਲੈ ਰਹੀ ਹੈ ਨਾ, ਅਤੇ ਆਓ ਵੇਖੋ ਇਹਦੇ ਵਿੱਚ ਪਤਾ ਲੱਗਦਾ ਹੈ ਵੀ ਕੌਣ ਦੌੜ ਰਿਹਾ ਕੌਣ ਨਹੀਂ। ਪਰ ਹੁਣ ਪਤਾ ਨਹੀਂ ਹੈ, ਕਈ ਵਾਰੀ ਕੈਮਰਾ ਮਾਰਦੇ ਆ, ਕਈ ਵਾਰੀ ਨਹੀਂ ਵੀ ਕੈਮਰਾ ਮਾਰਦੇ। ਹਾਂਜੀ, ਆਹ ਵੇਖੋ ਲੋਕ ਜਿਹੜੇ ਦੌੜ ਰਹੇ ਆ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਇੰਨੇ ਮਿੰਟ 'ਚ ਹੀ ਪਹੁੰਚਣਾ, ਅਤੇ ਜਿਹੜੇ ਮਤਲਬ ਬਜ਼ੁਰਗ ਨੇ ਉਹ ਵੀ ਦੌੜ ਰਹੇ ਨੇ, ਪਰ ਉਹ ਕੀ ਹੈ ਕਿ ਸਿਰਫ ਇੱਕ ਚਾਅ ਪੂਰਾ ਕਰ ਰਹੇ ਆਪਣਾ, ਦੌੜ ਰਹੇ ਆ ਨਾ, ਅਤੇ ਹੋ ਸਕਦਾ ਕੋਈ ਪਹਿਲੇ ਨੰਬਰ 'ਤੇ ਵੀ ਆਉਂਦਾ, ਕੋਈ ਦੂਜੇ 'ਤੇ ਵੀ ਆਉਂਦਾ ਹੈ ਨਾ। ਅਤੇ ਜਿੱਦਾਂ ਹੁਣ ਮਨਦੀਪ ਹੋਣੀ ਜਿਹੜੇ ਦੌੜਦੇ ਆ, ਉਹਨਾਂ ਨੂੰ ਇੱਕ ਦਿਨ ਦੀ ਫਰਾਈ ਮਿਲਦੀ ਹੈ ਨਾ, ਇੱਕ ਦਿਨ ਦੀ ਛੁੱਟੀ ਮਿਲ ਜਾਂਦੀ ਹੈ ਵੀ ਤੁਸੀਂ ਪਹਿਲੇ ਨੰਬਰ 'ਤੇ ਆਏ ਹੋ, ਅਤੇ ਇਸ ਕਰਕੇ ਇੱਥੇ ਆਣ ਕੇ ਦੌੜਦੇ ਆ। ਜ਼ਰੂਰੀ ਨਹੀਂ ਹੈ ਮਤਲਬ ਇਹ ਮੁੱਸ ਨਹੀਂ ਹੈ, ਮਤਲਬ ਇਹ ਜ਼ਰੂਰੀ ਨਹੀਂ ਹੈ ਵੀ ਤੁਸੀਂ ਤੇਜ਼ ਹੀ ਦੌੜੋ ਜਾਂ ਕਿੱਦਾਂ ਵੀ। ਕਈ ਲੋਕ ਤੁਰ ਕੇ ਵੀ ਆ ਰਹੇ ਆ, ਸਿਰਫ ਆਪਣਾ ਸ਼ੌਂਕ ਪੂਰਾ ਕਰ ਰਹੇ ਆ ਕਿ ਅਸੀਂ ਦੌੜੇ ਹਾਂ ਜਾਂ ਕਿੱਦਾਂ ਵੀ ਹੈ ਨਾ। ਅਤੇ ਇਸ ਕਰਕੇ ਸਾਰੇ ਲੋਕ ਉਹਨਾਂ ਦੀ ਵੀਡੀਓ ਬਣਾ ਰਹੇ ਆ, ਫੋਟੋਆਂ ਖਿੱਚ ਰਹੇ ਆ। ਅਤੇ ਵੇਖੋ ਕਿੰਨੀ ਕਿੰਨੀ ਉਮਰ ਦੇ, 60-60 ਸਾਲ, 50-50 ਸਾਲ, 40-40 ਸਾਲ, 30 ਸਾਲ, ਕੋਈ 20 ਸਾਲ ਹੈ ਨਾ, ਸਾਰੀ ਉਮਰ ਦੇ। ਉਹ ਵੇਖੋ ਕਿੰਨਾ ਬਜ਼ੁਰਗ ਹੈ, ਉਹ ਫਿਰ ਵੀ ਦੌੜ ਰਿਹਾ, ਭਾਵੇਂ ਤੁਰ ਹੀ ਰਿਹਾ ਆ ਨਾ, ਪਿੱਛੋਂ ਤੁਰ ਕੇ ਆ ਜਾਂਦੇ ਆ। ਅਤੇ ਆ ਜਿੱਥੇ ਐਂਡ ਹੋਣਾ ਆ, ਅਤੇ ਇੱਥੇ ਆਣ ਕੇ ਅਤੇ ਇਹ ਹੌਲੀ ਮਤਲਬ ਭੱਜ ਲੈਂਦੇ ਆ। ਉਹ ਵੇਖੋ ਜਿੱਥੇ ਅੱਗੇ ਉਹ ਪੂਰੇ ਪਹੁੰਚਦੇ ਆ ਨਾ, ਅਤੇ ਉੱਥੇ ਚੇਅਰਸ ਵੀ ਕਰ ਰਹੇ ਆ ਨਾ, ਉਹ ਜਿਹੜੀਆਂ ਕੁੜੀਆਂ ਅੱਗੇ ਉਹ ਲੈ ਕੇ ਦੇ, ਉਹ ਦੱਸ ਰਹੇ ਆ ਵੀ ਤੁਸੀਂ ਮਤਲਬ ਆ ਗਏ ਹੋ ਆਪਣੇ ਮੇਨ ਪੁਆਇੰਟ 'ਤੇ ਹੈ ਨਾ, ਜਿੱਦਾਂ ਅੱਜ ਕੱਲ੍ਹ ਉਹਨਾਂ ਨੂੰ ਚੇਅਰਸ ਲੀਡਰ ਕਹਿ ਦਿੰਦੇ ਆ ਨਾ, ਕਿਉਂਕਿ IPL ਦੇ ਵਿੱਚ ਹੋਣ ਕਰਕੇ ਤਾਂ ਸਾਰਾ ਨੂੰ। ਅਤੇ ਹੁਣ ਆਪਾਂ ਫਿਰ ਵੀ ਮੈਂ ਵੀਡੀਓ ਚਲਾਈ ਰੱਖਦੇ ਹਾਂ, ਚਲੋ ਕਦੇ ਤਾਂ ਆਪਣਾ ਬੰਦਾ ਆਏਗਾ ਹੀ ਵੀਡੀਓ ਦੇ ਵਿੱਚ। ਅਤੇ ਸਾਰੇ ਹਮਲਾ ਮਾਰਦੇ ਹੋਏ ਇੱਥੇ ਆਣ ਕੇ ਲਾਗੇ ਆ ਨਾ, ਇਹ ਐਂਡ ਟੇਬਲਾ ਪੁਆਇੰਟ ਹੈ, ਅਤੇ ਇੱਥੋਂ ਪਤਾ ਲੱਗ ਜਾਣਾ ਵੀ ਕੌਣ ਜਿੱਤਿਆ ਕੌਣ ਹਾਰਿਆ। ਅਤੇ ਇਸ ਕਰਕੇ ਇਹ ਅੱਜ ਹੀ ਨਹੀਂ ਰਿਜ਼ਲਟ ਨਿਕਲਣਾ, ਇਹਨਾਂ ਦੇ ਅੱਗੇ ਨਾ ਹਰ ਇੱਕ ਦੇ ਅੱਗੇ ਨੰਬਰ ਲੱਗੇ ਹੋਏ ਆ, ਠੀਕ ਹੈ ਜੀ, ਨੰਬਰ ਲੱਗੇ ਹੋਏ ਆ। ਅਤੇ ਉਹ ਨੰਬਰਾਂ ਦੇ ਦੌਰਾਨ ਮਤਲਬ ਇਹਨਾਂ ਨੂੰ ਜਿਹੜੀਆਂ ਕੰਪਨੀ ਆ, ਵੇਖੋ ਮਾਤਾ ਵਿਚਾਰੀ ਕਿੰਨੀ ਬਜ਼ੁਰਗ ਹੈ ਜਾਂ ਕਿੰਨੀ ਭਾਰੇ ਹੋਣ ਕਰਕੇ ਫਿਰ ਵੀ ਦੌੜ ਰਹੇ ਆ ਨਾ, ਸਿਰਫ ਇੱਕ ਸ਼ੌਂਕ ਕਰਕੇ ਹੈ ਨਾ, ਕਿ ਇੱਕ ਸਾਲ ਦੇ ਵਿੱਚ ਇੱਕ ਦਿਨ ਹੁੰਦੀ ਹੈ। ਵੀ ਜ਼ਰੂਰੀ ਨਹੀਂ ਹੈ ਵੀ ਤੁਸੀਂ ਇਹ ਹੀ ਕਹਿਣਾ ਆ ਵੀ ਕਿੰਨੇ ਕਿੰਨੇ ਮਤਲਬ ਭਾਰੇ ਹੋ ਜਾਂ ਕਿ ਹਲਕੇ ਹੋ ਜਾਂ ਕਿੱਦਾਂ ਵੀ, ਇਹ ਸਿਰਫ ਇੱਕ ਸ਼ੌਂਕ ਹੈ ਨਾ। ਫਰਮ ਦੇ ਵਿੱਚ ਸਾਰੇ ਦੌੜ, ਜਿਹੜੀ ਕੰਪਨੀ ਦੇ ਵਿੱਚ ਕੰਮ ਕਰਦੇ ਜਾਂ ਜਿਹੜੀ ਦੁਕਾਨ 'ਤੇ ਕੰਮ ਕਰਦੇ ਆ, ਅਤੇ ਉਹ ਦੁਕਾਨ ਦੇ ਵਿੱਚ ਲਾ ਲਓ ਵੀ ਸਾਰੇ ਦੌੜਨੇ ਆ, ਅਤੇ ਉਹ ਬੰਦਾ ਵੀ ਦੌੜਦਾ ਆ ਨਾਲ, ਜਿਹੜਾ ਮਤਲਬ ਨਹੀਂ ਵੀ ਦੌੜ ਸਕਦਾ, ਉਹ ਕਹਿੰਦਾ ਮੈਂ ਚੱਲ ਸ਼ੌਂਕ 'ਤੇ ਪੂਰਾ ਕਰਾਂ ਨਾ, ਵੀ ਪਤਾ ਲੱਗੇ ਵੀ ਮੈਂ ਕਿੰਨੇ ਚਿਰ 'ਚ ਦੌੜ ਕੱਢ ਸਕਦਾ ਹਾਂ। ਭਾਵੇਂ ਕੋਈ ਤੋਂ ਪਿੱਛੋਂ ਤੁਰ ਕੇ ਆ ਰਹੇ ਆ, ਅਤੇ ਅੱਗੇ ਆਣ ਕੇ ਵੇਖੋ ਦੌੜ ਵੀ ਰਹੇ ਨੇ। ਆਪਣਾ ਬੰਦਾ ਆਉਣ ਵਾਲਾ ਹੀ ਹੈ, ਹੁਣ ਪਤਾ ਨਹੀਂ ਹੁਣ ਕਦੋਂ ਆਉਂਦੇ ਆ, ਕਿਉਂਕਿ ਉਹ 5 ਵਜੇ ਦੌੜੇ ਸੀ, ਅਤੇ ਨੋਰਮਲ ਉਹ 18 ਮਿੰਟਾਂ ਦੇ ਵਿੱਚ ਕੱਢ ਦਿੰਦਾ ਆ, 17-18 ਮਿੰਟਾਂ ਦੇ ਵਿੱਚ। ਇਸ ਵਾਰ ਵੇਖੋ ਉਹਦੀ ਲੱਤ ਬਹੁਤ ਦਰਦ ਹੋ ਰਹੀ ਸੀ 2-3 ਦਿਨਾਂ ਤੋਂ, ਅਤੇ ਉਹਦੇ ਕੋਲ ਕੰਮ ਵੀ ਨਹੀਂ ਹੋ ਰਿਹਾ। ਮੈਂ ਉਹਨੂੰ ਕਹਿ ਰਿਹਾ ਸੀ ਰਹਿਣ ਦੇ ਤੂੰ ਨਾ ਦੌੜ, ਪਰ ਉਹ ਕਹਿੰਦਾ ਨਹੀਂ ਨਹੀਂ ਦੌੜਨਾ ਹੀ ਦੌੜਨਾ, ਜਿੱਦਾਂ ਕਰੇਜ਼ ਹੋਇਆ ਵੀ ਸਾਰਿਆਂ ਦੌੜਨਾ ਫਰਮ ਦੇ ਵਿੱਚੋਂ, ਮੈਂ ਵੀ ਦੌੜਾਂ ਹੈ ਨਾ। ਅਤੇ ਮੈਂ ਤੁਹਾਨੂੰ ਦੱਸਣ ਡਿਆ ਵੀ ਇਹ ਨੰਬਰ ਲਿਖੇ ਹੋਏ ਹਰ ਇੱਕ ਦੇ ਅੱਗੇ ਨਾ, ਨੰਬਰ ਲਿਖਿਆ ਹੋਇਆ, ਅਤੇ ਨੰਬਰ ਆ ਜਾਂਦਾ ਹੈ, ਅਤੇ ਜਦੋਂ ਇਹ ਫਰਮਾਂ ਦੇ ਵਿੱਚ ਆਪਣੇ ਅਗਲੇ ਦਿਨ ਕੰਮ 'ਤੇ ਜਾਂਦੇ ਆ ਨਾ, ਜਿੱਦਾਂ ਅੱਗੇ ਅੱਜ ਜਿੱਦਾਂ ਲਾ ਲਓ ਵੀਰਵਾਰ ਹੈ, ਸ਼ੁੱਕਰ, ਸ਼ਨੀ, ਐਤਵਾਰ, ਇਹਨਾਂ ਕੰਮ 'ਤੇ ਜਾਣਾ ਆ, ਅਤੇ ਉੱਥੇ ਕੰਮ 'ਤੇ ਜਾਣਗੇ ਅਤੇ ਉੱਥੇ ਇਹਨਾਂ ਨੂੰ ਪਤਾ ਲੱਗ ਜਾਣਾ ਆ, ਉੱਥੇ ਇਹਨਾਂ ਨੂੰ ਜਾ ਕੇ ਪਤਾ ਲੱਗ ਜਾਣਾ ਵੀ ਅਸੀਂ ਆਪਣੀ ਫਰਮ ਦੇ ਵਿੱਚੋਂ ਕਿੰਨਵੇਂ ਨੰਬਰ 'ਤੇ ਆਏ ਹਾਂ, ਨਾ ਕਿ ਸਾਰੇ ਦੌੜਦੇ ਆ ਜਿਹੜੇ ਉਹਨਾਂ 'ਚੋਂ। ਇਹ ਸਿਰਫ ਇਹ ਆ ਵੀ ਜਿਹੜੇ ਆਪਣੀ ਫਰਮ ਦੇ ਵਿੱਚੋਂ ਦੌੜ ਰਹੇ, ਆਪਣੀ ਕੰਪਨੀ 'ਚੋਂ, ਆਪਣੀਆਂ ਦੁਕਾਨਾਂ 'ਚੋਂ, ਆਪਣੇ ਮਾਲ ਦੇ ਵਿੱਚ ਦੌੜ ਰਹੇ ਆ, ਉਹਨਾਂ ਦੇ ਵਿੱਚੋਂ ਇਹ ਕਿੰਨਵੇਂ ਨੰਬਰ 'ਤੇ ਆਏ ਆ।
ਇਹ ਉਹ ਦੌੜ ਹੈ। ਸਿਰਫ ਸਿਰਫ ਜਿਹੜਾ ਵੀ ਦੌੜ ਰਿਹਾ ਆ ਆਪਣੀ ਦੁਕਾਨ ਆਪਣੀ ਫਰਮ ਆਪਣੀ ਕੰਪਨੀ ਆਪਣੇ ਮਾਲ ਜਿੱਥੇ ਕੰਮ ਕਰਦਾ ਆ ਅਤੇ ਉਹਦੇ ਕਰਕੇ ਦੌੜ ਰਿਹਾ ਆ। ਹਾਂਜੀ ਕਈ ਲੋਕਾਂ ਨੂੰ ਵੇਖੋ ਇੰਨਾ ਕਰੇਜ਼ ਹੈ ਜਦੋਂ ਐਂਡ 'ਤੇ ਆ ਜਾਂਦੇ ਨਾ ਜਿੱਦਾਂ ਹੁਣ ਮਤਲਬ ਪਤਾ ਲੱਗ ਗਿਆ ਇਹਨਾਂ ਨੂੰ ਵੀ ਇੱਥੇ ਦੌੜ ਖਤਮ ਹੋਣ ਵਾਲੀ ਹੈ ਅਤੇ ਇੱਥੇ ਆਣ ਕੇ ਥੋੜ੍ਹਾ ਤੇਜ਼ ਹੋ ਜਾਂਦੇ ਆ ਵੀ ਚੱਲ ਜਿਹੜਾ ਮੈਂ ਜਿਹੜੀ ਆਪਣੇ ਮੌਲ 'ਚ ਜਿਹੜਾ ਆਪਣੀ ਕੰਪਨੀ 'ਚ ਕੰਮ ਕਰਦਾ ਉਹਦੇ ਨਾਲ ਤਾਂ ਪਹਿਲੇ ਨੰਬਰ 'ਤੇ ਆਵਾਂ। ਠੀਕ ਹੈ ਕਾਫੀ ਇਹ ਜਿਹੜੇ ਆਪਣੇ ਸ਼ੌਂਕ ਵੀ ਪੂਰਾ ਕਰ ਰਹੇ ਉਹ ਵੇਖੋ ਪਿੱਛੇ ਕਈ ਤੁਰ ਕੇ ਵੀ ਆ ਰਹੇ ਪਰ ਹੁਣ ਆਪਾਂ ਲਾਸਟ 'ਤੇ ਖੜ੍ਹੇ ਹਾਂ ਅਤੇ ਇਸ ਕਰਕੇ ਲੱਗਦਾ ਆ ਉਹਨਾਂ ਨੂੰ ਵੀ ਹੁਣ ਆਪਾਂ ਲਾਗੇ ਪਹੁੰਚ ਗਏ ਹਾਂ ਅਤੇ ਆਪਾਂ ਇੱਥੋਂ ਤੇਜ਼ ਹੋ ਜਾਈਏ। ਮੈਨੂੰ ਲੱਗਦਾ ਮੇਰੇ ਭਰਾ ਨੇ ਲੰਘ ਹੀ ਜਾਣਾ ਆ ਪਰ ਮੈਂ ਵੀਡੀਓ ਵਿੱਚ ਆਹ ਆ ਗਿਆ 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 ਮਨਦੀਪ ਮਨਦੀਪ ਉਹ ਆ ਗਿਆ ਪਹੁੰਚ ਗਿਆ ਜੀ। ਹਾਂਜੀ ਆ ਗਿਆ ਜੀ ਵਿੱਚ ਐਡ ਕਰ ਰਿਹਾ ਉਹਨੂੰ। ਮੈਨੂੰ ਇਹ ਸੀ ਵੀ ਕਿਤੇ ਇਹ ਨਾ ਹੋਵੇ ਮੈਂ ਵੀਡੀਓ ਬਣਾਉਣ ਆਇਆ ਇੰਨੀ ਦੂਰੋਂ ਕਿ ਉਹ ਵਿੱਚ ਹੋਵੇ ਹੀ ਨਾ। ਚਲੋ ਜੀ ਮਿਲਦੇ ਹਾਂ ਉਹਨੂੰ ਆਪਾਂ ਦੇਖਦੇ ਹਾਂ ਅੱਗੇ ਮੈਡਲ ਪੈਂਦਾ ਹੁਣ। ਹਾਂਜੀ ਹਲੋ ਜੀ ਆ ਗਿਆ ਮੈਡਲ ਪੈ ਗਿਆ ਗੋਲਡ ਮੈਡਲ ਮਿਲ ਗਿਆ ਮੁੰਡੇ ਨੂੰ ਅਤੇ ਆਪਾਂ ਪੁੱਛਦੇ ਹਾਂ ਕਿੰਨੇ ਚਿਰ 'ਚ ਇਹਨੇ ਪੂਰੀ ਕੀਤੀ ਦੌੜ। ਅੱਗੇ ਚੱਲਦੇ ਹਾਂ ਹੁਣ। ਠੀਕ ਹੈ ਜੀ ਆਪਣਾ ਬੰਦਾ ਦੌੜ ਕੇ ਆ ਗਿਆ ਆ। ਇੱਥੇ ਮਿਊਜ਼ਿਕ ਲੱਗਾ ਹੋਇਆ ਬਹੁਤ ਵੱਡਾ ਇਸ ਕਰਕੇ ਪਤਾ ਨਹੀਂ ਲੱਗ ਰਿਹਾ ਅੱਗੇ ਚੱਲ ਕੇ ਜਿੱਥੇ ਖਾਲੀ ਜਗ੍ਹਾ ਉੱਥੇ ਜਾ ਕੇ ਦੇਖਦੇ ਹਾਂ ਕੀ ਕਹਿੰਦਾ ਹੈ ਆਪਣੇ ਬਾਰੇ ਵੀ ਕਿੰਨੇ ਟਾਈਮ 'ਚ ਇਹਨੇ ਦੌੜ ਕੱਢੀ। ਆ ਜਾਓ ਚੱਲਦੇ ਹਾਂ ਅੱਗੇ ਹੁਣ। ਆ ਇਹਨਾਂ ਦੀ ਫਰਮ ਦੇ ਵਿੱਚ ਰੋਨੀ ਪਤਾ ਨਹੀਂ ਸ਼ੇਫ ਹੈ ਕਿ ਇਹਨਾਂ ਦਾ ਮਿੱਤਰ ਬਿੱਤਰ ਕੰਮ ਕਰਦਾ ਨਾਲ ਅਤੇ ਇਹ ਤਾਂ ਦੌੜ ਆਇਆ ਉਹਨਾਂ ਦਾ ਪਤਾ ਨਹੀਂ ਦੌੜੇ ਆ ਕਿ ਨਹੀਂ ਦੌੜੇ। ਅਤੇ ਆ ਬਾਕੀ ਇਹਨਾਂ ਦੀ ਫਰਮ ਦਾ ਨਾਮ ਓਨਰ ਜਿਹੜੀ ਇਹ ਫਰਮ ਦੇ ਵਿੱਚ ਕੰਮ ਕਰਦਾ ਆ 4.5 ਕਿਲੋਮੀਟਰ ਦੌੜ ਦੌੜ ਕੇ ਆਇਆ ਮੁੰਡਾ। ਕਿੰਨਾ ਟਾਈਮ ਲੱਗਾ? 18-19 ਮਿੰਟ ਲੱਗੇ 4.5 ਕਿਲੋਮੀਟਰ ਦੀ ਦੌੜ ਦੇ ਵਿੱਚ। ਹੁਣ ਮੇਰੇ ਕੋਲ ਮਾਈਕ ਹੈ ਨਹੀਂ ਤਾਂ ਮੈਂ ਇੱਕ ਉਹਨੂੰ ਮਾਈਕ ਫੜਾਉਂਦਾ ਇੱਕ ਆਪ ਫੜਦਾ ਮੈਂ ਸਾਰੀਆਂ ਕੋਲ ਗੱਲਾਂ ਪੁੱਛਦਾ। ਆ ਇਹਦੇ ਨਾਲ ਫਰਮ ਦੇ ਵਿੱਚ ਕੰਮ ਕਰਦੇ ਆ ਸਾਰੇ ਅਤੇ ਮੈਂ ਕਿਹਾ ਜਿਹੜਾ ਵੀ ਹੈ ਵੀ ਉਹਦੀ ਵੀਡੀਓ ਜ਼ਰੂਰ ਬਣਾਈ ਜਾਵੇ ਜਿਹੜੇ ਦੌੜੇ ਆ ਇਹਦੇ ਨਾਲ ਅਤੇ ਉਹਨਾਂ ਦੀ ਵੀਡੀਓ ਬਣਨੀ ਚਾਹੀਦੀ ਕਿਉਂ ਨਹੀਂ ਹੈ ਨਾ। ਕਾਹ ਤੋਂ ਆਪਾਂ ਉਹਨਾਂ ਨੂੰ ਕਹਿਣਾ ਆ ਆਪਾਂ ਕਿਹਾ ਚੱਲ ਆਪਣਾ ਬੰਦਾ ਦੌੜਿਆ ਆ ਵੀਡੀਓ ਬਣਾਉਂਦੇ ਹਾਂ ਸਾਰੀ ਪਤਾ ਲੱਗੇ ਫਿਰ ਵੀ ਬੋਨਰ ਫਰਮ 'ਚ ਬੰਦਾ ਕੰਮ ਕਰਦਾ ਅਤੇ ਦੌੜ ਕੇ ਆਇਆ 4.5 ਕਿਲੋਮੀਟਰ ਦੌੜ ਕੱਢਣੀ 18-19 ਮਿੰਟ ਦੇ ਵਿੱਚ ਖਾਲਾ ਜੀ ਦਾ ਵਾੜਾ ਆ ਹੈਨਾ। ਅੱਕਾ ਵੀਡੀਓ ਤਾਂ ਆਹ ਬਣੀ ਠੀਕ ਹੈ ਤੂੰ ਭਾਵੇਂ ਨਹੀਂ ਦੌੜਿਆ ਪਰ ਤੂੰ ਉੱਦਾਂ ਹੀ ਅੱਜ ਪਹਿਲੇ ਨੰਬਰ 'ਤੇ ਆ ਜਿਹੜੀ ਤੇਰੇ 'ਤੇ ਐਨਰਜੀ ਆਈ ਪਈ ਹੈ ਨਾ। ਇਕੱਲਾ ਪਾਣੀ ਪੀ ਕੇ ਦੌੜ ਰਿਹਾ ਮੁੰਡਾ। ਪਹਿਲਾਂ ਇਹ ਫਰਮ ਦੇ ਵਿੱਚ ਪੱਡਾ ਭਾਅ ਜੀ ਮੰਨਾ ਭਾਅ ਜੀ ਸਾਰੇ ਨਾਟੋ ਭਾਅ ਜੀ ਕੰਮ ਕਰਦੇ ਸੀ ਉਹ ਸਾਰੇ ਇਕੱਠੇ ਦੌੜਦੇ ਹੁੰਦੇ। ਪੱਡਾ ਭਾਅ ਜੀ ਹੁਣ ਰੇਵੇ ਗਰੁੱਪ ਫਰਮ ਦੇ ਵਿੱਚ ਉੱਥੇ ਸ਼ੇਫ ਲੱਗਣ ਕਰਕੇ ਅਤੇ ਇੱਧਰ ਨਹੀਂ ਹੁਣ ਕੰਮ ਕਰਦੇ ਅਤੇ ਪਹਿਲਾਂ ਉਹ ਇੱਥੇ ਕੰਮ ਕਰਦੇ ਸੀ ਬੋਨਰ ਫਰਮ ਦੇ ਵਿੱਚ ਇਕੱਠੇ ਸਾਰੇ ਰਲ ਮਿਲ ਕੇ ਅਤੇ ਉਦੋਂ ਇਕੱਠੇ ਸਾਰੇ ਦੌੜਦੇ ਹੁੰਦੇ ਅਤੇ ਉਹਨਾਂ ਦਾ ਜ਼ਿਕਰ ਹੋਣਾ ਬਹੁਤ ਜ਼ਰੂਰੀ ਹੈ ਕਿਉਂਕਿ ਜਿਹੜਾ ਜਿਹੜਾ ਬੰਦਾ ਵੀ ਫਰਮ ਦੇ ਵਿੱਚ ਕੰਮ ਕੀਤਾ ਜਿੰਨੇ ਵੀ ਕੀਤਾ ਆ ਅਤੇ ਉਹਨਾਂ ਦਾ ਜ਼ਿਕਰ ਹੋਣਾ ਬਹੁਤ ਸਾਰਿਆਂ ਦਾ ਬਹੁਤ ਜ਼ਰੂਰੀ ਹੈ। ਹੁਣ ਨਾਂ ਤਾਂ ਬਹੁਤ ਸਾਰਿਆਂ ਦੇ ਹੰਜਲ ਭਾਅ ਜੀ ਹੈ ਨਾ ਅਤੇ ਸਾਰਿਆਂ ਦੇ ਨਾਂ ਬਹੁਤ ਜ਼ਰੂਰੀ ਹੈ ਅਤੇ ਹੁਣ ਮੈਨੂੰ ਸਾਰਿਆਂ ਦੇ ਨਾਂ ਇਸ ਟਾਈਮ ਚੇਤੇ ਨਹੀਂ ਹੈਗੇ ਹੈ ਨਾ। ਠੀਕ ਹੈ ਜੀ ਲਵੇ ਬਲੌਗ ਬੋਨਰ ਫਰਮ ਦਾ ਹੀ ਹੋ ਜਾਣਾ ਅੱਜ ਜਿੰਨੇ ਬੰਦੇ ਸਾਰੇ ਬੋਨਰ ਬੋਨਰ ਹੀ ਹੋ ਗਈ ਸਾਰੇ ਪਾਸੇ।
ਹਾਂਜੀ ਆ ਲਓ ਗੋਪੀ ਭਾਅ ਜੀ ਵੀ ਆ ਗਏ ਆ ਅਤੇ ਹਾਂਜੀ ਭਾਅ ਜੀ ਕਿੰਨਾ ਟਾਈਮ ਲੱਗਾ? ਹਾਂਜੀ ਦੇਖ ਕੇ ਨਹੀਂ ਟਾਈਮ ਨਹੀਂ ਵੇਖਿਆ ਕਹਿੰਦੇ ਟਾਈਮ ਵੇਖਿਆ ਨਹੀਂ ਹੈਗਾ ਕਿੰਨਾ ਟਾਈਮ ਲੱਗਾ ਆ ਪਰ ਬਹੁਤ ਇੰਨੀ 50,000 ਦੇ ਕਰੀਬ ਦੁਨੀਆ ਅਸੀਂ ਹੁਣ ਬਾਹਰੋਂ ਬਾਹਰ ਆ ਗਏ ਜਿੱਧਰ ਬਾਹਰਲੀ ਸਾਈਡ ਪਰ ਜੇ ਉਹ ਦੇਖਿਆ ਜਾਵੇ ਤਾਂ ਅੱਗੇ ਇੰਨੇ ਆ ਤੁਸੀਂ ਵੇਖ ਲਓ ਟੈਂਟ ਜੇ ਲੱਗੇ ਜਿੰਨੇ ਵੀ ਸਾਰੇ ਅਤੇ ਕਿੰਨੇ ਟੈਂਟ ਲੱਗੇ ਹੋਏ ਕਿੰਨੀਆਂ ਆਸਟਰੀਆ ਦੇ ਵਿੱਚ ਫਰਮਾਂ ਆ ਕਿੰਨੇ ਜਿਹੜੀਆਂ ਵੀ ਕੰਪਨੀਆਂ ਆ ਜਾਂ ਜਿਹੜੀਆਂ ਦੌੜਦੀਆਂ ਹਜੇ ਕੁਛ ਇੱਦਾਂ ਦੀਆਂ ਵੀ ਜਿਹੜੀਆਂ ਨਹੀਂ ਵੀ ਦੌੜਦੀਆਂ ਹੈ ਨਾ ਠੀਕ ਹੈ ਉਹ ਇੱਕ ਵੇਖਿਆ ਇੱਕ ਆਪਣਾ ਬੱਚਾ ਵਾਹਨ 'ਚ ਪਾ ਕੇ ਨਾ ਉਹ ਵੀ ਦੌੜਨ ਡਿਆ ਸੀ ਮਤਲਬ ਇਹ ਕਰੇਜ਼ ਹੀ ਹੁੰਦਾ ਆ ਪਹਿਲੇ ਨੰਬਰ 'ਤੇ ਦੂਜੇ ਨੰਬਰ 'ਤੇ ਤਾਂ ਕੀ ਆਉਣਾ ਆ ਪਰ ਫਿਰ ਵੀ ਇੱਕ ਦੌੜਦਾ ਇਹ ਹੁੰਦਾ ਆ ਵੀ ਚੱਲ ਦੌੜਦੇ ਹਾਂ ਨਾ ਜੇ ਸਾਰੇ ਜਿੱਥੇ ਸਾਰੇ ਦੌੜ ਰਹੇ ਉੱਥੇ ਮੈਂ ਵੀ ਦੌੜਦਾ ਹੈ ਨਾ ਇਸ ਕਰਕੇ ਉਹ ਸਾਰੇ ਦੌੜਦੇ ਆ ਹਾਂਜੀ ਆਹ ਵੇਖੋ ਰੇਵੇ ਫਰਮ ਦੇ ਸਾਡੀ ਜਿਹੜੀ ਅਸੀਂ ਕੰਪਨੀ 'ਚ ਕੰਮ ਕਰਦੇ ਹਾਂ ਫਰਮ 'ਚ ਕੰਮ ਕਰਦੇ ਹਾਂ ਰੇਵੇ ਗਰੁੱਪ ਹੈ ਨਾ ਉਹ 'ਚ ਆ ਵੀ ਦੌੜਦੇ ਆ ਪਰ ਆਹੀ ਨਹੀਂ ਦੌੜਦੇ ਹੈਗੇ ਜਿਹੜਾ ਹੈ ਨਾ ਇਹ ਰੇਵੇ ਗਰੁੱਪ ਵਾਲੇ ਹੀ ਅਤੇ ਇਹ ਦੌੜਦੇ ਆ ਪਰ ਅਸੀਂ ਨਹੀਂ ਦੌੜਦੇ ਅਸੀਂ ਵੀ ਰੇਵੇ ਗਰੁੱਪ 'ਚ ਕੰਮ ਕਰਦੇ ਹਾਂ ਪਰ ਸਾਡੀ ਫਰਮ ਨਹੀਂ ਦੌੜਦੀ ਹੈਗੀ ਠੀਕ ਹੈ ਜੀ ਆਹ ਵੇਖੋ ਬਾਕੀ ਹੋਰ ਕਿੰਨੇ ਕੰਪਨੀਆਂ ਅਜੇ ਵੀ ਲੋਕ ਦੌੜੀ ਜਾ ਰਹੇ 8-9 ਵਜੇ ਤੱਕ ਦੌੜ ਇੱਦਾਂ ਹੀ ਚੱਲੀ ਨਹੀਂ ਚੱਲ ਸੋ ਚੱਲ ਇਹ 70,000 ਬੰਦੇ ਦੇ ਕਰੀਬ ਦੌੜਨਾ ਆ ਤੁਸੀਂ ਆਪ ਹਿਸਾਬ ਲਾ ਲਓ ਵੀ ਕਦੋਂ ਪੂਰਾ ਕਰਨਗੇ ਹੈ ਨਾ ਅਤੇ ਤਕਰੀਬਨ ਅੱਜ ਚੱਲ ਸੋ ਚੱਲ ਇਹੀ ਕੰਮ ਰਹਿਣਾ ਆ ਆਹ ਵੇਖੋ ਹਰ ਇੱਕ ਜਿਨ੍ਹਾਂ ਨੇ ਆਪਣੀ ਆਪਣੀਆਂ ਟੀ ਸ਼ਰਟਾਂ ਪਾਈਆਂ ਉਹ ਆਪਣੀ ਆਪਣੀ ਫਰਮ ਨੂੰ ਰੀਪ੍ਰਜੈਂਟ ਕਰ ਰਹੇ ਆ ਨਾ ਉਹਨਾਂ ਦੇ ਉਹਨਾਂ ਦੌੜ ਰਹੇ ਆ ਨਾ ਮੇਰਾ ਫੋਨ ਨਾ ਕੋਈ ਖੋ ਕੇ ਭਾਜੇ ਬੜੀ ਲੱਗ ਗਏ ਆ ਗਏ ਸਾਰੇ ਆਹ ਵੇਖੋ ਸਾਰੇ ਦੌੜਦੇ ਆ ਇਹ ਵੀ ਇੱਕ ਸਾਲ ਦੇ ਵਿੱਚ ਇੱਕ ਇਹਨਾਂ ਦਾ ਦਿਨ ਹੁੰਦਾ ਆ ਦੌੜਨ ਦਾ ਠੀਕ ਹੈ ਜੀ ਅਤੇ ਲੋਕ ਮਹੀਨਾ ਮਹੀਨਾ ਦੋ ਦੋ ਮਹੀਨੇ ਪਹਿਲਾਂ ਪ੍ਰੈਕਟਿਸ ਸ਼ੁਰੂ ਕਰ ਦਿੰਦੇ ਆ ਨਾ ਇਸ ਵਾਰ ਮਨਦੀਪ ਦੀ ਲੱਤ ਦੁਖਣ ਦੇ ਕਾਰਨ ਉਹਨੇ ਪ੍ਰੈਕਟਿਸ ਨਹੀਂ ਕੀਤੀ ਨਹੀਂ ਤਾਂ ਉਹਨੇ ਵੀ ਦੌੜਨਾ ਸੀਗਾ ਆਹ ਵੇਖੋ ਸਾਰਿਆਂ ਦੇ ਕੋਡ ਲਿਖੇ ਹੋਏ ਨੰਬਰ ਲਿਖੇ ਹੋਏ ਆ ਅਤੇ ਕੱਲ੍ਹ ਸਵੇਰੇ ਜਾਂ ਕੱਲ੍ਹ ਨੂੰ ਜਾਂ ਪਰਸੋਂ ਜਦੋਂ ਕੰਮ 'ਤੇ ਜਾਣਗੇ ਤਾਂ ਇਹਨਾਂ ਨੂੰ ਪਤਾ ਲੱਗ ਜਾਏਗਾ ਵੀ ਅਸੀਂ ਕਿਨਵੇਂ ਨੰਬਰ 'ਤੇ ਆਏ ਹਾਂ ਪਿਛਲੀ ਵਾਰੀ ਮਨਦੀਪ ਦੂਜੇ ਨੰਬਰ 'ਤੇ ਆਇਆ ਸੀਗਾ ਅਤੇ ਇਸ ਵਾਰ ਦੇਖਦੇ ਹਾਂ ਸਵੇਰੇ ਪਤਾ ਲੱਗੂਗਾ ਹੁਣ ਕਿਨਵੇਂ ਨੰਬਰ 'ਤੇ ਆਉਂਦਾ ਆ ਹੈ ਨਾ ਹਾਂਜੀ ਜੀ ਮੈਂ ਨਾ ਪਤਾ ਕੀਤਾ ਸੀ ਵੀ ਰੇਵੇ ਗਰੁੱਪ ਵਾਲੇ ਦੌੜਦੇ ਕਿ ਨਹੀਂ ਦੌੜਦੇ ਅਤੇ ਮੇਰੇ ਕੰਮ ਤੋਂ ਜਿੰਨਾ ਕੁ ਮੈਨੂੰ ਪਤਾ ਲੱਗਾ ਸੀ ਉਹ ਕਹਿੰਦੇ ਸੀ ਵੀ ਨਹੀਂ ਦੌੜਦੇ ਹੈ ਨਾ ਠੀਕ ਹੈ ਪਰ ਮੈਂ ਇੱਥੇ ਆਣ ਕੇ ਵੇਖਿਆ ਆ ਅਤੇ ਉਹਨਾਂ ਦੇ ਸਟਾਲ ਲੱਗੇ ਹੋਏ ਆ ਨਾ ਅਤੇ ਉਹ ਦੌੜਦੇ ਆ ਨਾ ਅਤੇ ਮੈਂ ਕਿਹਾ ਕਿਉਂ ਨਾ ਆਪਣੀ ਫਰਮ ਵਾਲੇ ਵੀ ਸਾਰੇ ਵਿਖਾਏ ਜਾਣ ਅਤੇ ਇਹ ਹੋਣੇ ਆ ਮਤਲਬ ਹੋਰ ਪਰ ਆਪਾਂ ਫਰਮ 'ਤੇ ਉਹ ਸੇਮ ਹੀ ਹੈ ਨਾ ਪਰ ਆਪਾਂ ਉਹਨਾਂ ਦੇ ਯਾਨੀ ਕਿ ਰੇਵੇ ਗਰੁੱਪ ਦੀ ਵੀਡੀਓ ਜ਼ਰੂਰ ਬਣਾ ਦਿੰਦੇ ਹਾਂ ਅਤੇ ਮੈਂ ਆਪਣੇ ਸ਼ੇਫਾਂ ਨੂੰ ਕਹਾਂਗਾ ਵੀ ਸਾਡੇ ਵੀ ਦੌੜਦੇ ਆ ਸਾਡੀ ਕਿਉਂ ਨਹੀਂ ਮਤਲਬ ਤੁਸੀਂ ਸਾਡਾ ਕਿਉਂ ਨਹੀਂ ਨਾਂ ਲਿਖਦੇ ਹੈਗੇ ਵਿੱਚ ਹੈ ਨਾ ਆਹ ਵੇਖੋ ਆਹ ਸਾਡੀ ਫਾਰਮ ਹੈ ਠੀਕ ਹੈ ਜੀ ਰੇਵੇ ਗਰੁੱਪ ਅਤੇ ਸਾਡੇ ਵੀ ਇੱਥੇ ਹੈਗੀ ਹੈ ਫਾਰਮ ਅਤੇ ਪਰ ਸਾਡੇ ਵਾਲੇ ਜਿਹੜਾ ਜਿੱਦਾਂ ਅਸੀਂ ਵੀਨ ਵਾਲੇ ਹਾਂ ਉਹ ਨਹੀਂ ਦੌੜਦੇ ਹੈਗੇ ਇਹ ਹੋਰ ਹੋਣੇ ਆ ਨਾ ਠੀਕ ਹੈ ਪਰ ਬਾਕੀ ਫਿਰ ਵੀ ਅਸੀਂ ਜਾ ਕੇ ਅੰਦਰ ਮੈਂ ਉਹਨਾਂ ਨੂੰ ਪੁੱਛ ਕੇ ਆਉਂਦਾ ਫਿਰ ਵੀ ਸਾਡੇ ਕਿਉਂ ਨਹੀਂ ਗਰੁੱਪ ਵਾਲੇ ਆਏ ਹੈਗੇ ਹੈ ਨਾ ਅਤੇ ਫਿਰ ਮੈਂ ਆਣ ਕੇ ਫਿਰ ਦੇਖ ਕੇ ਅਤੇ ਦੱਸਦਾ ਉਹਨਾਂ ਨੂੰ ਆਹ ਕਿੱਡਾ ਤਕੜਾ ਉਹਨਾਂ ਲਾਏ ਆ 3-4 ਸਟਾਲ ਲੱਗੇ ਹੋਏ ਆ ਨਾ ਅਤੇ ਮੈਂ ਉਹਨਾਂ ਨੂੰ ਪੁੱਛਦਾ ਹਾਂ ਚਲੋ ਆ ਜਾਓ ਹੁਣ ਆਪਾਂ ਚੱਲਦੇ ਹਾਂ ਅੰਦਰ ਉਹਨਾਂ ਨੂੰ ਪੁੱਛਦੇ ਹਾਂ ਵੀ ਤੁਸੀਂ ਕਿਹੜੇ ਫਰਮ ਵੱਲੋਂ ਆਏ ਹੋ ਮਤਲਬ ਵੀਨ ਲੋ ਆਏ ਹੋ ਕਿ ਨੀਦਰ ਉਸ ਤਰ੍ਹਾਂ ਕਰ ਲੋ ਆਏ ਹੋ ਹਾਂਜੀ ਜੀ ਆਪਾਂ ਕਰਤੀ ਵਾਪਸੀ ਹੁਣ ਆਪਾਂ ਚੱਲੇ ਵਾਪਸ ਘਰਾਂ ਨੂੰ ਟਾਈਮ ਬਹੁਤ ਹੋ ਗਿਆ ਅਤੇ ਚੱਲੀਏ ਅਤੇ ਤਕਰੀਬਨ ਸਾਰਿਆਂ ਨੇ ਦੌੜ ਲਿਆ ਜਿਨ੍ਹਾਂ ਦੇ ਗਲਾਂ ਦੇ ਵਿੱਚ ਮੈਡਲ ਨੇ ਇਹ ਸਾਰੇ ਦੌੜ ਚੁੱਕੇ ਨੇ ਠੀਕ ਹੈ ਜੀ ਉਹ ਟੀਮ ਮੋਬਾਈਲ ਵਾਲੇ
ਉਹ ਪੇ ਵਨ ਵਾਲੇ ਅਤੇ ਇਹ ਸਾਰੇ ਦੌੜ ਚੁੱਕੇ ਨੇ ਅਤੇ ਆਪਣੇ ਦੋ ਬੰਦੇ ਜਾ ਰਹੇ ਅੱਗੇ ਅਤੇ ਹੁਣ ਆਪਾਂ ਵੀ ਚੱਲੇ ਹਾਂ ਘਰਾਂ ਨੂੰ ਸਟੱਡ ਵੀ ਨਾਲੇ ਵੇਖੋ ਇਹਨਾਂ ਦਾ ਸਟਾਲ ਕਿੱਡਾ ਤਗੜਾ ਲੱਗਾ ਹੋਇਆ ਹੈ ਨਾ ਅਤੇ ਆਪਾਂ ਹੁਣ ਚੱਲੇ ਵਾਪਸੀ ਕਰਦੇ ਹਾਂ ਘਰਾਂ ਨੂੰ ਅਤੇ ਬਹੁਤ ਵਧੀਆ ਰਿਹਾ ਅੱਜ ਦਾ ਦਿਨ ਅਤੇ ਆਹ ਸੀ ਸਾਡਾ ਅੱਜ ਦਾ ਵਲੌਗ ਅਤੇ ਮੈਂ ਕਿਹਾ ਚਲੋ ਜਾਣਾ ਆ ਅਤੇ ਉਹਨੇ ਦੌੜਨਾ ਆ ਮਨਦੀਪ ਨੇ ਅਤੇ ਕਿਉਂ ਨਾ ਉਹਦੀ ਵੀਡੀਓ ਬਣਾਈ ਜਾਵੇ ਹੈ ਨਾ ਸਾਰਿਆਂ ਦੀ ਅਤੇ ਆਪਾਂ ਹੁਣ ਚੱਲਦੇ ਹਾਂ ਘਰਾਂ ਨੂੰ ਵਾਪਸ ਆ ਜਾਓ ਜੀ। ਹਾਂਜੀ ਜੀ ਇਹ ਸੀ ਸਾਡਾ ਅੱਜ ਦਾ ਵਲੌਗ ਅਤੇ ਬਿਜ਼ਨਸ ਰਨ ਦੌੜ ਜਿਹੜੀ ਹੁੰਦੀ ਹੈ ਇੱਥੇ ਠੀਕ ਹੈ ਜੀ ਆਸਟਰੀਆ ਦੇ ਵਿੱਚ ਜਿਹੜੀ ਸ਼ੁਰੂ ਹੋਈ ਸੀ ਤੁਹਾਨੂੰ ਦੱਸਿਆ ਸੀ ਇਹ ਫਰੈਂਕਫੋਰਟ ਤੋਂ ਹੋਈ ਸੀ ਠੀਕ ਹੈ ਜੀ ਫਰੈਂਕਫੋਰਟ ਮਿਨਚਨ ਤੋਂ ਜਿਹੜਾ ਆਪਣਾ ਹੈ ਨਾ ਸ਼ਹਿਰ ਹੈ ਜਰਮਨੀ ਦਾ ਹੈ ਨਾ ਅਤੇ ਇਹਨਾਂ ਦਾ ਥਾਵਾਂ ਤੋਂ ਇਹ ਦੌੜ ਦਾ ਆਗਾਜ਼ ਹੋਇਆ ਸੀਗਾ ਠੀਕ ਹੈ ਜੀ ਅਤੇ ਚਲੋ ਠੀਕ ਹੈ ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵਲੌਗ 'ਚ ਅਤੇ ਲਾਈਕ ਸਬਸਕ੍ਰਾਈਬ ਅਤੇ ਚੈਨਲ ਨੂੰ ਕਮੈਂਟ ਕਰਿਓ ਚਲੋ ਠੀਕ ਹੈ ਜੀ ਓਕੇ ਜੀ ਮਿਲਦੇ ਹਾਂ ਹੁਣ ਕਿਸੇ ਹੋਰ ਵਲੌਗ 'ਚ ਓਕੇ ਜੀ ਸਤਿ ਸ਼੍ਰੀ ਅਕਾਲ।